ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਅਜੀਤ ਵੈਬ ਟੀਵੀ। ਮੈਂ ਸੁਰਿੰਦਰਪਾਲ ਸਿੰਘ ਵਰਪਾਲ। ਦੇਸ਼ ਦੇ ਵਿੱਚ ਇਸ ਵੇਲੇ ਚੋਣਾਂ ਦਾ ਮਾਹੌਲ ਹੈ ਅਤੇ ਸਿਆਸੀ ਰੈਲੀਆਂ ਜ਼ੋਰਾਂ ਦੇ ਨਾਲ ਚੱਲ ਰਹੀਆਂ ਨੇ। ਅੱਜ ਅੰਮ੍ਰਿਤਸਰ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਚੋਣ ਰੈਲੀ ਕਰਵਾਈ ਗਈ ਹੈ, ਜਿਸ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਖ ਵੱਖ ਮੈਂਬਰ ਸਾਹਿਬਾਨ, ਵੱਖ ਵੱਖ ਮੁਲਾਜ਼ਮ ਸਾਹਿਬਾਨ, ਅਹੁਦਾ ਦਰਜਾ ਜਿਹੜੇ ਨੇ ਉਹ ਸਾਰੇ ਇੱਥੇ ਪਹੁੰਚੇ ਹੋਏ ਨੇ। ਸੋ ਇਸ ਰੈਲੀ ਦੇ ਵਿੱਚ ਕੀ ਕੁਝ ਖਾਸ ਹੋਵੇਗਾ, ਉਹ ਤਸਵੀਰਾਂ ਦੇ ਰਾਹੀਂ ਜਾਣਦੇ ਹਾਂ ਅਤੇ ਜਿਹੜੇ ਆਏ ਹੋਏ ਬੁਲਾਰੇ ਨੇ ਖਾਸ ਤੌਰ 'ਤੇ ਉਹਨਾਂ ਦੇ ਕੋਲੋਂ ਸੁਣਦੇ ਹਾਂ ਕਿ ਕੀ ਕੁਝ ਇਸ ਵੇਲੇ ਸਿਆਸੀ ਮਾਹੌਲ ਹੈ ਅਤੇ ਕੀ ਕੁਝ ਉਹ ਕਹਿਣਾ ਚਾਹੁੰਦੇ ਨੇ। ਔਰ ਸਾਰੇ ਜਿੰਨੇ ਵੀ ਸਾਡੇ ਇੱਥੇ ਆਮ ਉਹ ਵੋਟਰਾਂ ਦੀ ਭਰਵੀਂ ਜਿਹੜੀ ਆ ਮੀਟਿੰਗ ਹੋਈ ਹੈ, ਔਰ ਸ਼੍ਰੋਮਣੀ ਅਕਾਲੀ ਦਲ ਜਿਹਦੀ ਰਖਵਾਲੀ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਯਤਨਸ਼ੀਲ ਰਹੀ ਆ। ਸਾਰੇ ਵਰਕਰ ਸਹਿਬਾਨਾਂ ਨੇ ਇਸ ਗੱਲ ਦਾ ਯਕੀਨ ਦਵਾਇਆ ਕਿ ਇੱਕ ਇੱਕ ਵੋਟ ਸ਼੍ਰੀ ਅਨਿਲ ਜੋਸ਼ੀ ਨੂੰ ਅੰਮ੍ਰਿਤਸਰ ਤੋਂ, ਔਰ ਉਹਨਾਂ ਦੇ ਨਾਲ ਖਡੂਰ ਸਾਹਿਬ ਤੋਂ ਸਰਦਾਰ ਬਿਰਸਾ ਸਿੰਘ ਬਲਟੋਹਾ, ਸਰਦਾਰ ਦਲਜੀਤ ਸਿੰਘ ਜੀ ਚੀਮਾ, ਜਿੰਨੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਆ ਸਾਰਿਆਂ ਨੂੰ ਵੱਧ ਚੜ੍ਹ ਕੇ ਵੋਟਾਂ ਪਾਈਆਂ ਜਾਣਗੀਆਂ, ਕਿਉਂਕਿ ਆਹ ਗੁਰੂ ਨਗਰੀ ਆ। ਇੱਥੇ ਸ਼੍ਰੀ ਅਨਿਲ ਜੋਸ਼ੀ ਜੀ ਨੇ ਬਤੌਰ MLA ਬਤੌਰ ਵਜ਼ੀਰ ਬਹੁਤ ਵੱਡੇ ਕਾਰਜ ਕੀਤੇ ਆ, ਅਤੇ ਹੁਣ ਇੱਕ ਸਮਾਂ ਵੀ ਨਾਜ਼ੁਕ ਚੱਲ ਰਿਹਾ, ਕਿਉਂਕਿ ਉਹ ਤਿੰਨ ਧਿਰਾਂ ਜਿਹੜੀਆਂ ਜਿਨ੍ਹਾਂ ਦੇ ਵਿੱਚ ਮੁੱਖ ਤੌਰ ਦੇ ਉੱਤੇ ਉਹ ਧਿਰ ਆ ਜਿਹਨੇ ਆਹ ਹੁਣ ਜੂਨ ਦਾ ਮਹੀਨਾ ਆਉਣਾ ਬਲਿਊ ਸਟਾਰ ਕਰਕੇ ਅਨੇਕਾਂ ਸਿੰਘਾਂ ਸਿੰਘਣੀਆਂ ਪਛਾਂਗੀਆਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ, ਔਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਗੁਰੂ ਗ੍ਰੰਥ ਸਾਹਿਬ ਦੇ ਸੀਨੇ ਵਿੱਚ ਗੋਲੀਆਂ ਮਾਰੀਆਂ। ਦੂਸਰੀ ਧਿਰ ਜਿਹੜੀ ਅੱਜ ਧਰਮ ਦਾ ਵਾਸਤਾ ਪਾ ਕੇ ਜਿਹੜੇ ਸਾਡੇ ਪਵਿੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਰਿਆਣਾ ਕਮੇਟੀ ਬਣਾ ਕੇ, ਦਿੱਲੀ ਕਮੇਟੀ 'ਤੇ ਕਬਜ਼ਾ ਕਰਕੇ, ਹਜ਼ੂਰ ਸਾਹਿਬ 'ਤੇ ਕਬਜ਼ਾ ਕਰਕੇ ਅੱਜ ਇੱਕ ਧਾਰਮਿਕ ਕਲਿੱਪ ਲੈ ਕੇ ਆਪਣੀਆਂ ਵੋਟਾਂ ਮੰਗ ਰਹੀ ਆ, ਉਹ ਵਾ ਉਹ ਵੀ ਧਿਰ ਸਾਨੂੰ ਪਤਾ। ਤੀਜੀ ਧਿਰ ਆ ਆਪ ਵਾਲਿਆਂ ਦੀ, ਉਹਦੇ ਵਿੱਚ ਮੈਂ ਦੇਖਦਾ ਬਈ ਜ਼ਿਆਦਾ ਭਗਵੰਤ ਮਾਨ ਬਣਿਆ, ਉਹ ਕਦੇ ਵੀ ਸੀਰੀਅਸ ਨਹੀਂ ਹੋਇਆ। ਜਦੋਂ ਉਹਦੇ ਆਨੰਦ ਕਾਰਜ ਹੋਣੇ ਸੀ, ਸਤਿਗੁਰਾਂ ਦਾ ਸਰੂਪ ਆਇਆ, ਕਦੇ ਵੀ ਨਹੀਂ ਹੋਇਆ ਕਿ ਐਡੀ ਵੱਡੀ ਵਿਆਹੀ ਵੀ ਸਤਿਗੁਰਾਂ ਦੇ ਸਰੂਪ ਦੀ ਉੱਥੇ ਜਾ ਕੇ ਤਲਾਸ਼ੀ ਕੀਤੀ ਜਾਵੇ, ਇਹ ਤਾਂ ਸਿੱਖ ਨੂੰ ਉਹੀ ਡੋ ਮਰਨ ਦੀ ਗੱਲ ਆ। ਫਿਰ ਸ਼ਰਾਬ ਪੀ ਕੇ ਗੁਰੂ ਘਰਾਂ ਦੇ ਵਿੱਚ ਜਾਣ, ਆਹ ਜਿਹੜੀ ਹੁਣ ਕੱਲ੍ਹ ਇੱਕ ਪਰਸੋਂ ਕੀਤੀ ਗੱਲ ਬੜੀ ਵੱਡੀ, ਮੈਂ ਸਮਝਦਾ ਇੱਕ ਸਿੱਖ ਪੰਥ ਲਈ ਟੀਚਰ ਵੀ ਇੱਕ ਸਾਡੀ ਦਸਤਾਰ, ਸਾਡਾ ਸਤਿਕਾਰ ਅਤੇ ਅਦਬ ਵੀ ਆ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਈ ਸਾਬਤ ਸੂਰ ਦਸਤਾਰ ਸਿਰਾ, ਸਤਿਗੁਰਾਂ ਦੀ ਪਵਿੱਤਰ ਗੁਰਬਾਣੀ ਇਸ ਗੱਲ ਦੀ ਸ਼ਾਹਦੀ ਭਰਦੀ। ਗੁਰੂ ਦਸਮ ਪਾਤਸ਼ਾਹ ਜੀ ਨੇ ਸਿੱਖ ਨੂੰ ਇੱਕ ਕਾਰ ਵੀ ਬਖਸ਼ਿਸ਼ ਕੀਤਾ ਸੀ, ਅਤੇ ਪਵਿੱਤਰ ਕੇਸ ਜਿੱਥੇ ਸਿੱਖ ਅੰਮ੍ਰਿਤ ਛਕਣ ਲੱਗਾ, ਆਪਣੇ ਪੰਜ ਚੂਲੇ ਜਿਹੜੇ ਆ ਉਹ ਪੰਜ ਪਿਆਰੇ ਸੀਸ ਦੇ ਵਿੱਚ ਪਾਉਂਦੇ ਉਹਦੇ, ਅਤੇ ਉਹਦੇ ਵਿੱਚ ਜੂਠਾ ਪਾਣੀ ਪਾ ਕੇ ਕਿਹੜੀ ਗੱਲ ਦਰਸਾ ਰਿਹਾ, ਜੇ ਗਰਮੀ ਲੱਗੀ ਤਾਂ ਰਾਤ ਨੂੰ ਜਾ ਕੇ ਕੀਤਾ ਜਾ ਸਕਦਾ ਸੀ। ਇਹ ਸਾਰੀਆਂ ਗੱਲਾਂ ਜਾਣ ਬੁੱਝ ਕੇ ਕਰ ਰਿਹਾ ਪੰਜਾਬ ਦੇ ਵੀਰ ਅਤੇ ਚੇਚੇ ਤੌਰ 'ਤੇ ਅੰਮ੍ਰਿਤਸਰ ਦੇ ਲੋਕ। ਇਹ ਉਹ ਲੋਕ ਆ ਜਿਨ੍ਹਾਂ ਜਰਵਾਣਿਆਂ ਨਾਲ ਵੀ, ਔਰ ਜਿਨ੍ਹਾਂ ਨੇ ਹਮੇਸ਼ਾ ਹੀ ਮਰਿਆਦਾ ਦੇ ਉੱਤੇ ਕਦੇ ਵੀ ਜਿਹੜਾ ਆ ਉਹ ਸਮਝੌਤਾ ਨਹੀਂ ਕੀਤਾ। ਸੋ ਸ਼੍ਰੀ ਅਨਿਲ ਜੋਸ਼ੀ ਜੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲੋਂ, ਮੈਂ ਸਮਝਦਾ ਇਹ ਵੀ ਚੰਗੇ ਭਾਗ ਕਿ ਬੜੇ ਲੰਬੇ ਅਰਸੇ ਤੋਂ ਬਾਅਦ ਇਹ ਤੱਕੜੀ ਇੱਥੋਂ ਚੋਣ ਨਿਸ਼ਾਨ ਦੇ ਉੱਤੇ ਲੋਕ ਜਿਹੜੇ ਆ ਵੋਟਾਂ ਪਾਉਣਗੇ। ਮੈਂ ਧੰਨਵਾਦ ਕਰਦਾ ਸਾਡੇ ਚੇਚੇ ਤੌਰ 'ਤੇ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ, ਜਿਹੜੇ ਸਾਡੇ ਇਹ ਤਾਂ ਕਹਿਣ ਦੇ ਆ ਮਾਝੇ ਦੇ ਆ ਜਰਨੈਲ, ਮਾਝੇ ਦੇ ਨਹੀਂ ਇਹ ਤਾਂ ਪੰਜਾਬ ਦੇ ਜਰਨੈਲ ਆ। ਗੁਰੂ ਸਾਹਿਬ ਕਿਰਪਾ ਕਰਨ, ਉਹ ਚੇਚੇ ਤੌਰ 'ਤੇ ਪਹੁੰਚੇ ਆ, ਵਿਚਾਰ ਸਾਂਝੇ ਕੀਤੇ ਆ। ਅਨਿਲ ਜੋਸ਼ੀ ਜੀ ਸਾਡੇ ਉਮੀਦਵਾਰ ਆ, ਔਰ ਨਾਲ ਸਾਡੇ ਮਹਿਤਾ ਸਾਹਿਬ ਅਤੇ ਸਾਰੇ ਹੋਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ, ਸਕੱਤਰ ਸਾਹਿਬਾਨ, ਔਰ ਚੇਚੇ ਤੌਰ 'ਤੇ ਸਾਰੇ ਵਰਕਰ ਸਾਹਿਬਾਨ ਜਿਹੜੇ ਸੇਵਾਦਾਰ ਪਹੁੰਚੇ ਆ। ਇਸ ਗੱਲ ਦਾ ਯਕੀਨ ਦਵਾਇਆ ਸਾਰਿਆਂ ਨੇ ਕਿ ਅਨਿਲ ਜੋਸ਼ੀ ਜੀ ਨੂੰ
ਇੱਥੋਂ ਵੱਧ ਚੜ੍ਹ ਕੇ ਸਾਰੀਆਂ ਵੋਟਾਂ ਪਾਵਾਂਗੇ। ਅਤੇ ਮੈਂ ਤੁਹਾਡੇ ਮੀਡੀਆ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ 13 ਸੀਟਾਂ ਦੇ ਉੱਤੇ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇ ਕੇ ਇਹ ਜਿਤਾਈਏ। ਦੇਖੋ, ਮੈਂ ਇਹ ਗੱਲ ਸਟੇਜ 'ਤੇ ਕਰਨੀ ਨਹੀਂ ਸੀ ਚਾਹੁੰਦਾ, ਪਰ ਮੈਂ ਉਹਨੂੰ ਵੀਰ ਨੂੰ ਹਾਲੇ ਬੇਨਤੀ ਕਰੂੰਗਾ, ਵਾਪਸ ਆ ਜਾ। ਤੈਨੂੰ ਲੋਕਾਂ ਨੇ ਗੁਰੂ ਘਰ ਦੇ ਪ੍ਰਬੰਧ ਚਲਾਉਣ ਲਈ ਅਤੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਚੁਣਿਆ ਸੀ, ਅਤੇ ਜਿਹੜੀ ਪਾਰਟੀ ਤੁਸੀਂ ਚੁਣੀ ਆ ਉਹ ਤਾਂ ਸਿੱਖੀ ਦੀਆਂ ਧੱਜੀਆਂ ਉਡਾਉਣ ਵਾਲੀ ਆ। ਚੇਤਾ ਕਰੋ ਉਹ ਸਮਾਂ ਜਦੋਂ ਅਮੈਂਡਮੈਂਟ ਕੀਤੀ ਜਿਹੜੀ ਅੱਜ ਤੱਕ ਕਿਸੇ ਨੇ ਹਮਾਕਤ ਨਹੀਂ ਸੀ ਕੀਤੀ ਸੀ। ਸੋ ਮੈਂ ਗਮਾਨਪੁਰਾ ਸਾਹਿਬ ਨੂੰ ਵੀ ਤੁਹਾਡੇ ਜ਼ਰੀਏ ਬੇਨਤੀ ਕਰਨੀ ਚਾਹੁੰਦਾ, ਕੋਈ ਨਹੀਂ ਆਪਣਾ ਘਰ ਆ, ਰੋਸੇ ਬੋਸੇ ਵੀ ਹੁੰਦੇ ਆ, ਮੁੜ ਘਰ ਵਾਪਸ ਆ ਜਾਓ। ਨਹੀਂ ਤਾਂ ਇਹ ਤਾਂ ਮੇਰਾ ਖਿਆਲ ਆ ਵੀ ਕਿੱਥੇ ਲੈ ਕੇ ਜਾਣਗੇ, ਸਾਨੂੰ ਸਾਰਿਆਂ ਨੂੰ ਪਤਾ ਹੀ ਆ। ਉਹ ਦਲ ਬਦਲੀਆਂ ਤਾਂ ਹੁੰਦੀਆਂ, ਪਰ ਇੱਦਾਂ ਧਾਰਮਿਕ ਤੌਰ 'ਤੇ ਬੰਦੇ ਜਿਹੜੇ ਆ ਉਹ ਤਬਦੀਲ ਨਹੀਂ ਹੁੰਦੇ ਸੀ, ਇਹ ਪਿਰਤਾਂ ਭਾਰਤੀ ਜਨਤਾ ਪਾਰਟੀ ਅਤੇ ਆਪ ਵਾਲੇ ਪਾ ਰਹੇ। ਦੇਖੋ, ਇੱਕ ਬੜਾ ਹੀ ਸੀਰੀਅਸ ਇਹ ਗੱਲ ਹੈ, ਦਸਤਾਰ ਪੰਜਾਬ ਦੀ ਦੇਸ਼ ਦੁਨੀਆ ਦੀ ਸ਼ਾਨ ਵੀ ਹੈ ਅਤੇ ਗੁਰੂ ਦੀ ਬਖਸ਼ੇ ਹੋਏ ਸਾਨੂੰ ਇੱਕ ਪਹਿਚਾਣ ਵੀ ਹੈ ਅਤੇ ਗੁਰੂ ਦੇ ਬਖਸ਼ਿਸ਼ ਵਜੋਂ ਜਦ ਅਸੀਂ ਆਪਦੇ ਆ ਕੇਸ ਜਿੰਨੇ ਕਕਾਰ ਨੇ ਉਹਨੂੰ ਜਦ ਢੱਕਦੇ ਹਾਂ ਅਤੇ ਇਸ ਦਸਤਾਰ ਨੂੰ ਬੜੇ ਪਿਆਰ ਨਾਲ ਸਜਾਉਂਦੇ ਹਾਂ, ਉਸ ਦਸਤਾਰ ਨੂੰ ਕਦੇ ਖੇਡਣ ਵੇਲੇ ਇਹ ਨਹੀਂ ਕਿ ਗੁਰਸਿੱਖ ਨਹੀਂ ਖੇਡਦੇ ਕੋਈ ਖੇਡ, ਮਗਰ ਜਦੋਂ ਗੁਰਸਿੱਖ ਨੇ ਖੇਡ ਖੇਡਣੀ ਹੁੰਦੀ ਹੈ ਬੜੇ ਅਦਬ ਸਤਿਕਾਰ ਨਾਲ ਦਸਤਾਰ ਨੂੰ ਹਟਾ ਕੇ ਜਾਂ ਛੋਟਾ ਰੁਮਾਲ ਜਾਂ ਪਟਕਾ ਫੇਰ ਆਪਦੇ ਕੇਸਾਂ ਨੂੰ ਢੱਕਦਾ ਜਾਂ ਸਰੋਪਾ ਸਾਹਿਬ ਬਣਦਾ, ਮਤਲਬ ਸਤਿਕਾਰ ਦਿੰਦਾ ਕੇਸਾਂ ਨੂੰ। ਸਾਡਾ ਮੁੱਖ ਮੰਤਰੀ ਹੋਵੇ ਪੰਜਾਬ ਦਾ, ਪਹਿਲਾਂ ਤਾਂ ਕੇਸਾਂ ਦੀ ਬੇਅਦਬੀ ਵੀ ਕਰੇ, ਰੋਜ਼ ਦਾੜੇ ਦੀ ਵੀ ਕਰੇ, ਸਿਰ ਦੇ ਵਾਲਾਂ ਦੀ ਵੀ ਕਰੇ, ਫਿਰ ਉੱਤੋਂ ਜਦੋਂ ਕੋਈ ਖੇਡ ਖੇਡਣੀ ਹੋਵੇ ਪੱਗ ਨੂੰ ਇਸ ਤਰ੍ਹਾਂ ਦਸਤਾਰ ਨੂੰ ਲਾ ਕੇ ਜਿਵੇਂ ਕੋਈ ਟੋਪੀ ਪਾਈ ਹੁੰਦੀ ਹੈ। ਵਾਟ ਮੈਸੇਜ ਤੁਸੀਂ ਭੇਜਣਾ ਚਾਹ ਰਹੇ ਦੈਟ ਇਹ ਚੀਫ ਮਿਨਿਸਟਰ ਇਹੋ ਜਿਹੀ ਰਿਸਪੈਕਟ ਕਰਦਾ? ਜਦੋਂ ਧਾਮੀ ਸਾਹਿਬ ਪ੍ਰਧਾਨ ਸਾਹਿਬ ਨੇ ਵੀ ਗੱਲ ਕੀਤੀ ਕੱਲ੍ਹ ਦੀ ਕਿ ਖਬਰ, ਦੇਖੋ ਗਰਮੀ ਸਾਡੇ ਮਤਲਬ ਸਾਨੂੰ ਨਹੀਂ ਗਰਮੀ ਲੱਗਦੀ, ਜੈਕਟ ਪਾਈ ਹੈ ਇੱਕ ਪਾਸੇ, ਮਗਰ ਗੁਰਸਿੱਖ ਜਿਹੜੇ ਨੇ, ਚਲੋ ਇਹਦੇ 'ਚ ਗੁਰਸਿੱਖ ਆ, ਦੂਜੇ ਦੀ ਗੱਲ ਨਹੀਂ, ਗਰਮੀ ਲੱਗ ਸਕਦੀ ਹੈ, ਮਗਰ ਤੁਸੀਂ ਇੱਕ ਨਿਆਣੇ ਨੂੰ ਨਹੀਂ ਵੇਖਿਆ ਹੋਣਾ ਕਿ ਪਹਿਲਾਂ ਜੂਠਾ ਪਾਣੀ ਮੂੰਹ ਨੂੰ ਲਾਓ ਫਿਰ ਉਹ ਜੂਠਾ ਪਾਣੀ ਸਿਰ 'ਤੇ ਪਾਓ, ਕਿ ਇਹ ਵਾਟ ਮੈਸੇਜ? ਇਹ ਤਾਂ ਸਿਆਣਾ ਪਿਆਣਾ ਮੁੱਖ ਮੰਤਰੀ ਹੈ ਜਿਹਨੂੰ ਅਸੀਂ ਕਹਿੰਦੇ ਉਸ ਕੁਰਸੀ 'ਤੇ ਬੈਠਿਆ, ਮਗਰ ਇੱਕ ਨਿਆਣਾ ਇਹ ਜੀ ਗਲਤੀ ਨਹੀਂ ਕਰੂ। ਤੁਹਾਡੇ ਘਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਉਣ, ਜਿੱਥੇ ਗੁਰੂ ਸਾਹਿਬ ਦੇ ਚਰਨ ਪੈ ਜਾਂਦੇ, ਲੋਕ ਉਸ ਧਰਤੀ ਨੂੰ ਕਿੱਡਾ ਪਾਕ ਅਤੇ ਪਵਿੱਤਰ ਮੰਨਦੇ ਆ। ਇਹਨਾਂ ਮੁੱਖ ਮੰਤਰੀ ਸਾਹਿਬ ਬਦਲਾਅ ਵਾਲਿਆਂ ਦੇ ਘਰ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਉਣ ਅਤੇ ਉਹਨਾਂ ਦੀ ਚੈਕਿੰਗ ਕਰਾਉਣ, ਫਿਰ ਇਹਨਾਂ 'ਚ ਅਤੇ ਭਾਜਪਾ ਦੇ ਵੀਰਾਂ 'ਚ ਕੀ ਫਰਕ ਰਹਿ ਗਿਆ? ਇਸ ਲਈ ਮੇਰੇ ਵੀਰੋਂ, ਜੋ CM ਦੀ ਕਾਰਗੁਜ਼ਾਰੀ ਹੈ ਨਾ, ਉਹ ਸਿੱਖੀ ਸਰੂਪਾਂ ਵਾਲਿਆਂ ਨੂੰ, ਸਾਨੂੰ ਜੋ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਸਿੱਖੀ ਸਰੂਪ, ਉਹਨੂੰ ਨੀਵਾਂ ਵਿਖਾਉਣ ਦੀ ਜਿਹੜੀ ਰੋਜ਼ ਦੂਜੇ ਤੀਜੇ ਦਿਨ ਸਾਜਿਸ਼ ਚੱਲਦੀ ਹੈ, ਸ਼ਰਾਰਤ ਉਹ ਕਰਦੇ ਆ, ਉਸ ਤੋਂ ਪ੍ਰੋਬਲਮ ਹੈ। ਔਰ ਇਹ ਪ੍ਰੋਬਲਮ ਜੇ ਐਡਰੈਸ ਨਹੀਂ ਹੋਈ ਛੇਤੀ, ਫਿਰ ਤੁਸੀਂ ਫਰਾਂਸ 'ਚ ਜਾਂ ਹੋਰ ਕਿਤੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਇਹ ਦਸਤਾਰ ਕੀ ਚੀਜ਼ ਹੈ, ਉੱਥੇ ਇੰਸੀਡੈਂਟ ਹੁੰਦੇ, ਇਹਨੇ ਕੀ ਗੱਲ ਕਰਨੀ, ਉਹ ਕਹਿਣਗੇ ਤਾਂ ਆਪ ਉਹ ਕੁਛ ਕਰਦਾ।
ਸੋ ਦੇ ਸ਼ੁੱਡ ਬੀ ਆਈ ਥਿੰਕ ਉਹਨਾਂ ਨੂੰ ਮਾਫ਼ੀ ਵੀ ਮੰਗਣੀ ਚਾਹੀਦੀ, ਬਾਕੀ ਸਿੰਘ ਸਾਹਿਬਾਨ ਜਾਂ ਸਿਆਣੇ ਲੋਕ ਵੇਖਣ, ਮਗਰ ਇਹੋ ਜਿਹੇ ਬੇਵਕੂ ਕੋਲੋਂ ਆਸ ਕੋਈ ਨਹੀਂ। ਜਿਹੜਾ ਸ਼ਰਾਬ ਪੀ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਜਾ ਸਕਦਾ, ਲੋਕਾਂ ਨੇ ਇਹਦੀਆਂ ਦੌੜਾਂ ਲਵਾਈਆਂ, ਉੱਥੋਂ ਵੀਡੀਓ ਵਾਇਰਲ ਹੀ ਹੈ। ਜਿਹੜਾ ਸ਼ਰਾਬ ਪੀ ਕੇ ਤਖ਼ਤ ਸਾਹਿਬ ਜਾ ਸਕਦਾ, ਜਿਹੜਾ ਸ਼ਰਾਬ ਪੀ ਕੇ ਮੁੱਖ ਮੰਤਰੀ ਮਾਂ ਦੀ ਝੂਠੀ ਸਹੁੰ ਖਾ ਸਕਦਾ, ਜਿਸ ਮੁੱਖ ਮੰਤਰੀ ਨੂੰ ਉਹਦੀ ਬੇਟੀ ਕਵੇ ਅੱਜ ਮੁੱਖ ਮੰਤਰੀ ਦੇ ਅਹੁਦੇ 'ਤੇ ਹੈ ਅਤੇ ਬੇਟੀ ਸੀਰਤ ਕਹਿੰਦੀ ਮੈਂ ਇਹਨੂੰ ਆਪਦਾ ਬਾਪ ਕਹਿੰਦੇ, ਮੈਨੂੰ ਸ਼ਰਮ ਆਉਂਦੀ ਹੈ। ਇਟ ਜਸਟ ਗੋਸ ਟੂ ਸ਼ੋ ਉਹਨਾਂ ਦਾ ਕੀ ਕਰੈਕਟਰ। ਦੇਖੋ ਇਹ ਬਕਲਾਹਟ ਹੈ ਭਾਜਪਾ ਦੀ। ਭਾਜਪਾ ਮੈਂ ਸਮਝਦਾ ਸਰਕਾਰ ਉਹਨਾਂ ਦੀ ਨਹੀਂ ਬਣ ਰਹੀ ਹੈ, ਕਿਉਂਕਿ ਜਿਹੇ ਜਿਹੇ ਬਿਆਨ ਪ੍ਰਧਾਨ ਮੰਤਰੀ ਸਾਹਿਬ ਦੇ ਰਹੇ ਆ, ਇੱਕ ਪਾਸੇ ਫੋਟੋ ਆਊਗੀ ਡਰਾਮਾ ਕਰਨਗੇ, ਅਸੀਂ ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਸਤਿਕਾਰ ਕਰਦੇ, ਸੰਵਿਧਾਨ ਦਾ ਸਤਿਕਾਰ ਕਰਦੇ, ਸੰਵਿਧਾਨ 'ਚ ਤਾਂ ਸਭ ਤੋਂ ਪਹਿਲਾਂ ਹਰ ਧਰਮ ਦਾ ਸਤਿਕਾਰ ਕਰਨ ਦੀ ਗੱਲ ਲਿਖੀ ਗਈ ਹੈ। ਔਰ ਜੋ ਗੁਰੂ ਦਾ ਬੰਦਾ ਹੈ ਨਾ ਜੀ, ਜੋ ਭਗਵਾਨ ਰਾਮ ਜੀ ਦਾ ਸਤਿਕਾਰ ਕਰਦਾ, ਉਹ ਧਰਮ ਦੇ ਉੱਤੇ ਭੇਦਭਾਵ ਨਹੀਂ ਪਾਉਂਦਾ। ਕੋਈ ਇਹੋ ਜਿਹਾ ਮਾਈ ਦਾ ਲਾਲ ਨਹੀਂ ਜੰਮਿਆ ਦੇਸ਼ 'ਚ ਜਿਹੜੇ ਭਗਵਾਨ ਰਾਮ ਜੀ ਦੇ ਜਾਂ ਕਿਸੇ ਗੁਰੂ ਘਰ ਦੇ ਜਾਂ ਕਿਸੇ ਮੰਦਿਰ ਦੇ ਮਸਜਿਦ ਦੇ ਜਾਂ ਕਿਸੇ ਚਰਚ ਦੇ ਦਰਵਾਜ਼ੇ ਬੰਦ ਕਰਾਵੇ। ਏਕ ਪਿਤਾ ਏਕ ਸਕੇ ਹਮਵਾਰ, ਇੱਕ ਸਰਬ ਸਾਂਝੀ ਵਾਲਤਾ ਦਾ ਉਪਦੇਸ਼ ਗੁਰੂ ਸਾਹਿਬ ਨੇ ਦਿੱਤਾ। ਇਹ ਉਹ ਧਰਤੀ ਹੈ ਜਿੱਥੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸਰਬੱਤ ਦੇ ਭਲੇ ਮੰਗਣ ਵਾਲੇ ਲੋਕ ਇਹ ਗੱਲਾਂ 'ਚ ਨਹੀਂ ਆਉਣ ਲੱਗੇ, ਔਰ ਮੈਂ ਸਮਝਦਾ ਉਹਨਾਂ ਦੀ ਬਕਲਾਹਟ ਹੈ। ਕਦੇ ਬਿਆਨ ਦੇ ਦੇਣਾ ਕਿ ਹੋਰ ਕੋਈ ਆ ਗਏ ਅਤੇ ਤੁਹਾਡੇ ਮੰਗਲ ਸੂਤਰ ਲਾ ਲੈਣਗੇ, ਦੱਸੋ ਵਟ ਨੌਨਸੈਂਸ ਯਾਰ। 75 ਈਅਰਸ 'ਚ ਤਾਂ ਕਦੇ ਹੋਇਆ ਨਹੀਂ, ਜਦੋਂ ਗੁਜਰਾਤ 'ਚ ਤੁਸੀਂ ਹਾਲਾਤ ਨਹੀਂ ਸਾਂਭ ਪਾਏ ਸੀ, ਦੰਗੇ ਹੋ ਗਏ ਸਨ, ਪੰਜਾਬ 'ਚ ਤਾਂ ਇੱਕ ਵਾਲ ਨਹੀਂ ਵਿੰਗਾ ਹੋਣ ਦਿੱਤਾ ਕਿਸੇ ਨੇ, ਜਦਕਿ ਐਡਾ ਹਾਲਾਤ ਵਿਗੜ ਗਏ ਸਨ। ਸੋ ਇੱਥੇ ਮੁੱਦਿਆਂ ਦੀ ਗੱਲ ਹੋਵੇ, ਲੋਕਾਂ ਨੂੰ ਇੱਕ ਧਰਮ ਨੂੰ ਦੂਜੇ ਧਰਮ ਨਾਲ ਡਰਾਉਣਾ, ਇੱਕ ਧਰਮ ਨੂੰ ਦੂਜੇ ਧਰਮ ਨਾਲ ਵਰਤਣਾ ਦੇ ਖਿਲਾਫ਼ ਵਰਤਣਾ, ਇਹ ਮੈਂ ਸਮਝਦਾ ਹਾਂ ਕਿ ਸੰਵਿਧਾਨ ਦੀ ਵੀ ਤੋਹੀਨ ਹੈ, ਇਨਸਾਨੀਅਤ ਦੀ ਵੀ ਤੋਹੀਨ ਹੈ, ਔਰ ਜੋ ਗੁਰੂ ਸਾਹਿਬ ਦਾ ਦੱਸਿਆ ਹੋਇਆ ਰਸਤਾ ਹੈ ਉਹਦੇ ਉਲਟ ਜਾਣ ਦੀ ਗੱਲ। ਸੋ ਇਹ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਅਤੇ ਉਹਨਾਂ ਦੇ ਨਾਲ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੇ ਗੱਲਬਾਤ ਕਰਦਿਆਂ ਆਮ ਆਦਮੀ ਪਾਰਟੀ ਦੇ ਜਿਹੜੇ ਮੁੱਖ ਮੰਤਰੀ ਨੇ ਉਹਨਾਂ 'ਤੇ ਤਿੱਖੇ ਤਾਂਝ ਕੱਸੇ ਨੇ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਬੀਤੇ ਦਿਨੀ ਇੱਕ ਵਿਵਾਦਿਤ ਹਰਕਤ ਜਿਹੜੀ ਕੀਤੀ ਸੀ, ਖਾਸ ਤੌਰ 'ਤੇ ਜੂਠਾ ਪਾਣੀ ਆਪਣੀ ਦਸਤਾਰ ਉੱਤੇ ਪਾਇਆ ਸੀ, ਉਸਦਾ ਤਿੱਖੇ ਸ਼ਬਦਾਂ ਦੇ ਵਿੱਚ ਵਿਰੋਧ ਕੀਤਾ ਹੈ, ਅਤੇ ਖਾਸ ਤੌਰ 'ਤੇ ਨੁਕਤਾਚੀਨੀ ਜਿਹੜੀ ਉਹਨਾਂ ਆਲੋਚਨਾ ਵੀ ਕੀਤੀ ਹੈ ਕਿ ਮੁੱਖ ਮੰਤਰੀ ਨੂੰ ਆਪਣੇ ਅਹੁਦੇ ਦੀ ਗਰਮਾ ਦੇ ਵਿੱਚ ਰਹਿ ਕੇ ਅਜਿਹੀਆਂ ਹਰਕਤਾਂ ਤੋਂ ਬਚਣਾ ਚਾਹੀਦਾ ਅਤੇ ਸ਼ਰਾਰਤੀਪਣ ਦੇ ਵਿੱਚ ਜਿਹੜੇ ਇਹ ਕੁਝ ਕੀਤਾ ਜਾ ਰਿਹਾ ਹੈ ਉਸਦੀ ਉਹ ਸਖ਼ਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਨੇ। ਮਨਪ੍ਰੀਤ ਸਿੰਘ ਆਜ਼ਾਦ ਨਾਲ ਸੁਰਿੰਦਰਪਾਲ ਸਿੰਘ ਗੁਰਪਾਲ, ਅੰਮ੍ਰਿਤਸਰ।